कैप्टन अमरिंदर सिंह जी की तो मेरी मीटिंग दसी गई है कि मेरे वो घर आए ने, ये मैं इसनों डिनाई करना, देर हैज बीन नो मीटिंग अज। नंबर टू, ये साड़ी पार्टी के मुख्यमंत्री ने, किसी टाइम वो आना चाहन ही वुड बी मोस्ट वेलकम, ये उन्हों का अपना घर है, असी इको पार्टी के बच्चे। कैप्टन अमरिंदर सिंह जी के नाल मेरी कोई परसनल विरोधता है नहीं, साड़ी जड़ी साढ़े चार साल अजे तक विरोधता चली वो डिफरेंस ऑफ ओपीनियन है, कुछ गवर्नमेंट की फंक्शनिंग तो है, कुछ चीज़ा जिन्हों मैं ते बहुत सारे साढ़े कांग्रेसमैन स्ट्रोंगली फील करने। मैं फिर दोहराना चाहना, निरा मैं ही नहीं, साढ़े मैंबर्स ऑफ पार्लीमेंट, उन्हां दी कबीना दे मिनिस्टर्स, बहुत सारे साढ़े प्रेजेंट सिटिंग MLAs, ते साडा जिहड़ा वास्ट कांग्रेस का काडर है, पिंडों पिंड बैठा, शहरों शहर, कस्बे च बैठा, वो ये महसूस करता है कि कैप्टन अमरिंदर सिंह जी ने जिहड़े वादे किए ने, स्पेशली वो वादे जिहड़े गुरुआं नाल होए वादे, उन्हां नूं असीं जल्दी दे विच पूरा करें। सारे नूं पहला तो तुहानूं पता जिहड़ा है वो पावन गुरु ग्रंथ साहब की बेअदबी के केसिस ने, ते सबसीक्वेंट केसिस जिहड़े फायरिंग दे होए ने, उहदे विच जिहड़े लोकां ने फायरिंग करवाई है, जिन्हां दे हुक्मां नाल फायरिंग जारी की गई है, समुचा पंजाब चाहता, सारा जगत चाहता, तो कांग्रेस की सारी पार्टी यह चाहती है कि जल्दी तो जल्दी इन्हां दे खिलाफ चलान पुटअप किए जाण, AG दा ऑफिस इहनूं वेट करे, तो इन्हां ते कार्रवाई जिहड़ी है सैशन जज फरीदकोट च इमीजिएटली शुरू है। साडी मंग है कि महीने दे विच कंप्लीट किया जाए, 45 दिन अगे दिते सी, 15 क दिन हो चुके ने, महीने का एक टाइम रहिंदा, पहला है। दूजा है कि ऑनरेबल हाईकोर्ट के विच जिहड़े दो लिफाफे पए ने, जिहदे विच कुछ पोलीटिशियनां दे नां ने, कुछ पुलिस अफसरां दे नां ने, कुछ इंटरनेशनल स्मगलरां दे नां ने, कुछ हिंदुस्तान ते पंजाब दे विच रहण वाले तस्करी करन वाले लोकां दे नां ने, उह लिफाफे जिहड़े ने एडवोकेट जनरल नूं आदेश दित्ते जाण, हाईकोर्ट दे विच पेश होए तो लिफाफे खोले जाण, ते उहनां दी सारे नूं पहले ते समुचे पंजाब नूं पता लगे कि कौन उह बंदे ने जिन्हां ने एक पीढ़ी साडी पंजाब च तबाह कर दी। ये दो चीज़ा साड़ियाँ मुख मंगा ने, अज भी ने, कल भी सन, तो हमेशा ही रहनगियां कि जल्दी तो जल्दी ये काम किया। उस तो बाद जिहड़े साढ़े इलेक्शन प्रोमिस, देखो मैं अज भी उन्होंने कहना चाहवागा कि साढ़े जिहड़े अज बेरोज़गार आ, मैं सुनिया है दे विच कि म्युनिसिपैलिटियां च काम करन वाले बहुत सारे साढ़े सफाई जिहड़े सेवक ने, उन्होंने मंजूरी दी जा रही, बहुत अच्छा काम है। मैं अपील करांगा विशेष तौर कैप्टन अमरिंदर सिंह जी नूं, साडे बेरोज़गार टीचर्स ने, साडे बेरोज़गार वो बच्चे ने जिहड़े पिछले 8-8, 10-10 साल तक कॉन्ट्रैक्ट लेबर विच, तुसीं वादा कीता है कि इस साल च मैं 1 लाख जॉब कढांगा, मेरी पहली गुजारिश है कि जिहड़ा 15-20 हज़ार नौजवान बच्चा पिछले 8-7 साल का बेरोज़गार है, कॉन्ट्रैक्ट उहदे ते काम कर रहा, सारे नूं पहले उहनां नूं असीं मौका देईए, सो दैट उहनां नूं तजर्बा भी हो चुके। तो ये सारिया चीज़ा ये विच ने, साडे दलित वीरां दे जिहड़े स्पेशली आ जिहड़े पिछले दिनां दे विच स्कूल्स दे कॉलेजेस दे जिहड़े वजीफियां दा काम, वो बकायदा तौर उन्हूं एड्रेस किया जाए, साडा दलित वर्ग, साडियां पछड़ियां श्रेणियां, ते साडी समुची लीडरशिप इहदे वास्ते बहुत उतावली है कि ये सैक्शन जिहड़ा साडी रीढ़ दी हड्डी है कांग्रेस दा, इहनां दा काम किया जाए, इन्हों का जल्दी तो जल्दी ये सारे काम होने चाहिए ने, ते किसानां दे नाल भी जुड़े हुए कोई एहोजी स्ट्रैटेजीज़ लियाईए, एहोजी पॉलिसीज़ लियाईए कि आंदे पंजाब दे विच नवी डिवर्सिफिकेशन जिहड़ी दूजी हरी क्रांति, उहनूं असीं की तौर तरीका देना, इन्हां दिनां दे विच लोकां दे सामने लैके आना चाहिए। तो किसानां वास्ते भी मैं अज मंग करूँगा कैप्टन अमरिंदर सिंह जी नूं, तुसीं पहलकदमी करो, सारे मैंबर्स ऑफ पार्लीमेंट पंजाब दे तुहाडे नाल जांदे ने, सारी मिनिस्ट्री जांदी है, आओ बैठिए नरेंद्र मोदी जी दे उत्थे सामने जाके, भावें दफ्तर धरना देना पे, भावें उन्होंने घर के बाहर देना पे, जिस अगे भी असी वाजपाई साहब के वेले एक बार गए सी, आओ चलीए, पंजाब के किसान 8-8, 7-7 महीनों के बॉर्डर पर बैठे ने, अपने बच्चों नाल बैठे ने, असी तगड़े हो के उन्हां दी पिठ पिछे हो के खलोई, सानू कोई भी जिस तरह वो अपने घर बार छड़ के बैठे ने, असी भी अपने घर बारां नूं
ਛੱਡੀ ਹੈ ਅਤੇ ਉੱਥੇ ਜਾ ਕੇ ਉਹਨਾਂ ਦੀ ਮਦਦ ਵਾਸਤੇ ਬੈਠੀ ਹੈ। ਸੋ ਇਹ ਮੈਂ ਅੱਜ ਤੁਹਾਡੇ ਜ਼ਰੀਏ ਇੱਕ ਸ਼ੋਰਟ ਜੀ ਪ੍ਰੈਸ ਬਰੀਫਿੰਗ ਦੇ ਵਿੱਚ ਸਾਰੇ ਵੀਰਾਂ ਨੂੰ ਇਹ ਗੱਲ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਅਜੇ ਤੱਕ ਮੁਲਾਕਾਤ ਜਿਹੜੀ ਕਹੀ ਗਈ ਸੀ ਕਿ ਮੇਰੇ ਉਹ ਘਰ ਆਏ ਨੇ, ਇੱਥੇ ਕੋਈ ਦਾਵਤ ਦਿੱਤੀ ਗਈ, ਜਿੱਦਣ ਵੀ ਦਾਵਤ ਹੋਏਗੀ ਉਹ ਫਿਰ ਸਾਰਿਆਂ ਸਾਹਮਣੇ ਹੋਏਗੀ। ਦੂਸਰੀ ਗੱਲ ਹੈ, ਕਦੀ ਵੀ ਇਹ ਦਾਵਤ ਦਾ ਮੌਕਾ ਆਏਗਾ ਉਹ ਮੁੱਦਿਆਂ ਨਾਲ ਰਿਲੇਟਡ ਹੋਏਗਾ। ਮੈਂ ਇੱਕ ਤੁਹਾਡੇ ਟੀ ਵੀ ਚੈਨਲਸ 'ਤੇ ਇੱਕ ਗੱਲ ਬਹੁਤ ਚੰਗੀ ਤਰ੍ਹਾਂ ਕਲੀਅਰ ਕਰ ਦੇਣਾ ਚਾਹੁੰਦਾ, ਮੈਂ 3-ਮੈਂਬਰੀ ਕਮੇਟੀ ਨੂੰ ਵੀ ਕੀਤੀ ਹੈ ਅਤੇ ਪਾਰਟੀ ਹਾਈ ਕਮਾਂਡ ਦੇ ਬੜੇ ਸੀਨੀਅਰ ਲੋਕਾਂ ਦਾ ਕੱਲ੍ਹ ਰਾਤ ਵੀ ਮੈਨੂੰ ਫੋਨ ਆਇਆ। ਮੈਂ ਉਹਨਾਂ ਨੂੰ ਕਲੀਅਰ ਕੀਤੀ ਹੈ ਕਿ ਨਾ ਤਾਂ ਮੈਂ ਕਿਸੇ ਟੌਪ ਪੋਜੀਸ਼ਨ 'ਤੇ, ਨਾ ਚੀਫ ਮਿਨਿਸਟਰਸ਼ਿਪ ਵਾਸਤੇ, ਨਾ ਪ੍ਰਦੇਸ਼ ਕਾਂਗਰਸ ਦੀ ਪ੍ਰਧਾਨਗੀ ਵਿੱਚ ਮੈਂ ਕੈਂਡੀਡੇਟ ਹੈ ਨਹੀਂ। ਮੈਂ ਤਾਂ ਪੰਜਾਬ ਦੀ ਬਿਹਤਰੀ ਵਾਸਤੇ ਅਤੇ ਕਾਂਗਰਸ ਦੀ ਬਿਹਤਰੀ ਵਾਸਤੇ ਜੋ ਹੁਕਮ ਪਾਰਟੀ ਹਾਈ ਕਮਾਂਡ ਲਾਏਗੀ, ਜੋ ਆਉਂਦੇ ਦਿਨਾਂ ਜੋ ਫੈਸਲਾ ਸੁਣਾਏਗੀ, ਅਸੀਂ ਬਕਾਇਦਾ ਤੌਰ ਸਾਡੇ ਸਿਰ ਮੱਥੇ ਹੋਏਗਾ ਅਤੇ ਅਸੀਂ ਉਹਦਾ ਬਕਾਇਦਾ ਤੌਰ ਇਮਾਨਦਾਰੀ ਦੇ ਨਾਲ ਉਸ ਨੂੰ ਰੂਪ ਰੇਖਾ ਜਿਹੜੀ ਹੈ ਉਹਨੂੰ ਨਿਪਰੇ ਜਾਣਾ। ਨਵਜੋਤ ਸਿੰਘ ਸਿੱਧੂ ਕੋ ਲੇਕਰ ਕਿਆ ਆਪ ਮਾਨਤੇ ਹੈ ਕਿ ਕੈਪਟਨ ਅਮਰਿੰਦਰ ਸਿੰਘ ਸੇ ਬੜੀ ਜਾਂ ਉਨਕੇ ਬਰਾਬਰ ਕੀ ਭੂਮਿਕਾ ਉਨਕੋ ਮਿਲਨੀ ਚਾਹੀਏ? ਕਿਆ ਜੋ ਪੁਰਾਣੇ ਕਾਂਗਰਸੀ ਹੈ ਔਰ ਜੋ ਨਯਾ ਪੈਰਾਸੂਟ ਸੇ ਆਇਆ ਹੈ ਉਸਕੋ ਉਤਨੀ ਤਰਜੀਹ ਮਿਲਨੀ ਚਾਹੀਏ? ਦੇਖੋ, ਇੱਕ ਮੈਂ ਆਪਕੇ ਸਾਰੇ ਚੈਨਲਸ ਕੇ ਲੀਏ ਕਲੀਅਰ ਬਾਤ ਕਰ ਦੇਣਾ ਚਾਹੁੰਦਾ। ਜਬ ਸਰ ਨਵਜੋਤ ਸਿੰਘ ਸਿੱਧੂ ਕਾਂਗਰਸ ਮੇਂ ਆ ਰਹੇ ਥੇ ਤੋ ਬਹੁਤ ਸਾਰੀ ਸੀਨੀਅਰ ਲੀਡਰਸ਼ਿਪ ਜੋ ਹੈ ਪੰਜਾਬ ਕੀ ਉਹ ਰੁਕਾਵਟ ਵੀ ਡਾਲ ਰਹੀ ਥੀ, ਉਹ ਚਾਹਤੀ ਥੀ ਵੋ ਨਾ ਆਏ। ਉਸ ਟਾਈਮ ਵੀ ਸਾਹਿਬ ਪ੍ਰਗਟ ਸਿੰਘ ਜੋ ਹਮਾਰੇ ਐੱਮ ਐੱਲ ਏ ਹੈ, ਹਮਾਰੇ ਸਾਥੀ ਹੈ, ਵੋ ਇਸ ਬਾਤ ਕੇ ਗਵਾਹ ਹੈ ਕਿ ਮੈਨੇ ਤਬ ਵੀ ਇੰਟਰਵੀਨ ਕੀਆ ਔਰ ਮੈਨੇ ਤਬ ਇਨਕੀ ਸਿਫਾਰਿਸ਼ ਕੀ ਥੀ ਕਿ ਯੇ ਇੱਕ ਅਸੈਟ ਰਹੇਗੇ ਪਾਰਟੀ ਕੇ ਲਈ, ਆਪ ਜ਼ਰੂਰ। ਔਰ ਮੈਂ ਮਸ਼ਕੂਰ ਹੂੰ ਪਾਰਟੀ ਹਾਈ ਕਮਾਂਡ ਨੇ ਮੇਰਾ ਵੀ ਮਸ਼ਵਰਾ ਮਾਨਾ ਔਰ ਸਰ ਨਵਜੋਤ ਸਿੰਘ ਸਿੱਧੂ ਕੋ ਪਾਰਟੀ ਮੇਂ ਸ਼ਾਮਿਲ ਕੀਆ। ਵੋ ਮੇਰੇ ਭਾਈਓ ਕੀ ਤਰ੍ਹਾਂ ਅੱਛੇ ਬੁਲਾ ਰਹੇ ਹੈ, ਅੱਛੀ ਇੱਕ ਛਵੀ ਰੱਖਦੇ ਹੈ। ਮੈਂ 100% ਚਾਹੂੰਗਾ ਔਰ ਪਾਰਟੀ ਹਾਈਕਮਾਂਡ ਵੀ ਚਾਹੇਗੀ ਔਰ ਕਾਂਗਰਸ ਕੇ ਵਰਕਰ ਵੀ ਚਾਹਤੇ ਉਨਕੋ ਇੱਕ ਅਹਿਮ ਰੋਲ ਜ਼ਰੂਰ ਪੰਜਾਬ ਮੇਂ ਦੇ। ਮਗਰ ਇਸਕੇ ਸਾਥ ਸਾਥ ਮੈਂ ਇੱਕ ਔਰ ਕਲੈਰਿਟੀ ਵੀ ਕਰਨਾ ਚਾਹਤਾ ਕਿ ਦੇਖੀਏ, ਇੱਕ ਬਾਤ ਸਭੀ ਕੋ ਸਮਝ ਲੈਣੀ ਚਾਹੀਏ ਕਿ ਟੌਪ ਪੋਜੀਸ਼ਨਸ ਪਰ ਪਹੁੰਚਣੇ ਕੇ ਲੀਏ ਕੁਛ ਵਕਤ ਵੀ ਚਾਹੀਏ। ਆਪ ਪਾਰਟੀ ਮੇਂ ਆਏ ਹੋ, ਕੁਛ ਟਾਈਮ ਦੀਜੀਏ ਔਰ ਜੋ ਵੀ ਰੋਲ ਪਾਰਟੀ ਦੇਤੀ ਆਪ ਉਸ ਪਾਰਟੀ ਕੋ ਮਾਥੇ ਪਰ ਸਮਝੋ, ਸਰ ਮਾਥੇ ਪੇ ਲੇਕਰ ਉਸਕੋ ਨਿਭਾਏ, ਸਾਰੇ ਇਕੱਠੇ ਹੋਕਰ ਚਲੇ। ਇਹ ਤੋਂ ਆਪ ਦੇਖੀਏ ਕਿ ਮੈਂ ਸਮਝਦਾ ਹੂੰ ਕਿ ਪਾਰਟੀ ਪਰ ਹਮ ਸਾਰੀ ਬਾਤ ਛੋੜੇ, ਕਿਉਂਕਿ ਇਹ ਸਾਰੀ ਬਾਤ 3-ਮੈਂਬਰ ਕਮੇਟੀ ਕੇ ਸਾਥ ਦੂਧ ਕਾ ਦੂਧ ਔਰ ਪਾਣੀ ਕਾ ਪਾਣੀ ਹੋ ਚੁੱਕਾ ਹੈ, ਕਲੈਰਿਟੀ ਹੋ ਚੁੱਕੀ ਹੈ ਕਿਆ ਹੋ ਜਾਤੇ ਹੈ। ਇਹ ਮੈਂ ਬਿਲਕੁਲ ਨਹੀਂ ਕਹਿਤਾ ਕਿ ਉਨਕੋ ਰੋਲ ਨਾ ਦਿਆ ਜਾਏ, ਮੈਂ ਕਹਿਤਾ ਹੂੰ ਜ਼ਰੂਰ ਰੋਲ ਦਿਆ ਜਾਏ। ਮਗਰ ਜੋ ਲੌਂਗ ਟਰਮ ਜੋ ਲੋਇਲਿਸਟ ਹੈ ਪਾਰਟੀ ਕੇ, ਜਿਨਕੋ 40-45 ਸਾਲ ਹੋਏ ਹੈ ਔਰ ਵਿਸ਼ੇਸ਼ ਤੌਰ ਵੋ ਲੋਕ ਜੋ ਟਕਸਾਲੀ ਕਾਂਗਰਸੀ। ਦੇਖੋ, 3 ਇਨਗਰੀਡੀਅੰਟਸ ਮੈਂ ਬਹੁਤ ਦਫ਼ਾ ਆਪਣੀ ਇੰਟਰਵਿਊਜ਼ ਮੈਂ ਕਹਿ ਚੁੱਕਾ ਹਾਂ, ਕਿਸੇ ਵੀ ਔਰਗਨਾਈਜੇਸ਼ਨ ਕੋ ਲੀਡ ਕਰਨੇ ਕੇ ਲੀਏ ਵੋ ਪੈਰਾਮਿਲਟਰੀ ਫੋਰਸਿਸ ਹੋ ਜਾਂ ਆਰਮਡ ਫੋਰਸਿਸ ਹੋ, ਕੋਈ ਸਿਆਸੀ ਦਲ ਹੋ, 3 ਇਨਗਰੀਡੀਅੰਟ ਜ਼ਰੂਰੀ ਹੈ। ਨੰਬਰ 1 ਹੋਤਾ ਹੈ ਲੋਇਲਟੀ, ਨੰਬਰ 2 ਹੋਤੀ ਹੈ ਸੀਨੀਓਰਿਟੀ, ਨੰਬਰ 3 ਹੈ ਕੇਪੇਬਿਲਟੀ। ਇਹ ਤਿੰਨੋਂ ਚੀਜ਼ ਜਿਸਮੇ ਹੈ ਉਨਕੋ ਮੌਕਾ ਦੀਜੀਏ ਔਰ ਇਕੱਠੇ ਹੋਕਰ ਸਭੀ ਕੋ ਚਲਨਾ ਹੋਗਾ। ਕੋਈ ਕਰਨਲ ਓਵਰਨਾਈਟ ਜਨਰਲ ਨਹੀਂ ਬਣ ਸਕਦਾ, ਆਪ ਇਤਨੀ ਬਾਤ ਸਮਝੇ। ਬਹੁਤ ਕਾਬਲ ਕੋਈ ਕਰਨਲ ਵੀ ਹੋਗਾ, ਉਸਕੋ ਜਨਰਲ ਬਣਨੇ ਕੇ ਲੀਏ ਕੁਛ ਵਕਤ ਕਾ ਇੰਤਜ਼ਾਰ ਕਰਨਾ ਹੋਗਾ। ਤੋ ਇਸ ਲੀਏ ਮੈਂ ਇਹ ਬਾਤ ਕਹੂੰਗਾ ਸਭੀ ਕੋ, ਇਹ ਬਾਤ ਹਮਨੇ ਪਾਰਟੀ ਹਾਈਕਮਾਂਡ ਪਰ ਛੋੜੀ ਹੈ, ਜੋ ਉਨਕਾ ਫੈਸਲਾ ਹੋਗਾ ਹਮ ਆਗੇ ਵੀ ਮਾਨਤੇ ਹੈ, ਅਬ ਵੀ ਮਾਨੇਗੇ। ਔਰ ਮੈਨੇ ਆਪਣੀ ਕਲੈਰਿਟੀ ਦੇ ਦੀ ਹੈ, ਬਿਲਕੁਲ ਇਸ ਬਾਤ ਸਾਫ਼ ਤੌਰ ਪਰ ਮੈਨੇ ਉੱਪਰ ਵੀ ਕਹਿ ਦੀ, ਮੈਂ ਕਿਸੀ ਪੋਸਟ ਕੇ ਲੀਏ ਕੈਂਡੀਡੇਟ ਨਹੀਂ ਹੂੰ, ਜਿਸਕੋ ਵੀ ਆਪ ਬਣਾਓਗੇ, ਜੋ ਵੀ ਪੋਜੀਸ਼ਨ ਦੋਗੇ। ਹਾਂ, ਇਹ ਮੈਂ ਜ਼ਰੂਰ ਮੈਨੇ ਉੱਪਰ ਵੀ ਬਾਤ ਕਹੀ ਹੈ ਕਿ ਸਾਰੇ ਸੈਕਸ਼ਨਸ, ਇੱਧਰ ਹਮਾਰੇ ਦਲਿਤ ਭਾਈ ਹੈ, ਹਮਾਰੀ ਬੈਕਵਰਡ ਕਲਾਸਿਸ ਹੈ, ਹਮਾਰੇ ਹਿੰਦੂ ਵੀ ਭਾਈ ਹੈ, ਹਮਾਰਾ ਸਿੱਖ ਭਾਈਚਾਰਾ ਹੈ, ਉਨਮੇ ਬੈਕਵਰਡ ਕਲਾਸਿਸ ਹੈ, ਹਮਾਰੀ ਸ਼ਡਿਊਲ ਕਾਸਟ ਹੈ, ਉਹ ਸਭੀ ਕੋ ਇੱਕ ਪ੍ਰਪੋਰਸ਼ਨਲ ਰਿਪ੍ਰੈਜੈਂਟੇਸ਼ਨ ਪੰਜਾਬ ਮੇਂ ਦੇਣੀ ਬਹੁਤ ਜ਼ਰੂਰੀ ਹੈ। ਗੁਰੂ ਨਾ ਕੀਤੇ ਹੋਏ ਵਾਅਦੇ ਆ, ਹੋਰ ਬਾਕੀਆਂ ਗੱਲਾਂ ਦਾ ਨਹੀਂ, ਗੁਰੂ ਦੇ ਕੀਤੇ ਨਾ ਵਾਅਦੇ ਆ। ਤੋ ਇਸ ਗੱਲ ਕਾਰਨ ਮੈਨੂੰ ਪੂਰਨ ਆਸ ਹੈ ਕਿ ਉਹ ਚੀਜ਼ ਜਿਹੜੀ ਅਸੀਂ ਸਾਹਮਣੇ ਲਿਆਂਦੀ ਹੈ ਉਹ ਨੇਪਰੇ ਵੀ ਚੜੇ, ਸਾਨੂੰ ਇਸ ਗੱਲ ਦਾ ਆਸ ਹੈ। ਅਤੇ ਤਾਂ ਹੀ ਇਹ ਵੇਖੋ, ਸਾਰੇ ਕਾਡਰ ਦਾ ਵੀ ਇਹ ਪ੍ਰੈਸ਼ਰ, ਪਾਰਟੀ ਦਾ ਵੀ ਪ੍ਰੈਸ਼ਰ ਕਿ ਜਲਦੀ ਤੋਂ ਜਲਦੀ ਇਹ ਕੰਮ ਅਸੀਂ ਕਰੀਏ, ਅਸੀਂ ਲੋਕਾਂ ਜਾਣ ਯੋਗੇ ਤਾਂ ਹੋ ਸਕੀਏ। ਬਾਜਵਾ ਸਾਹਿਬ, ਯੂ ਸੇਡ ਦੈਟ ਯੂ ਹੈਵ ਅ ਡਿਫਰੈਂਸ ਆਫ ਓਪੀਨੀਅਨ ਵਿਦ ਦ ਕੈਪਟਨ ਅਮਰਿੰਦਰ ਸਿੰਘ,
as you delivered this word to the high command also, and now the difference of opinion still exists? 100%. It still exists. I have told them that this, the government, the working of the government has to be corrected. ਜਿਹੜੀ ਮੈਂ ਗੱਲ ਉਹਦੇ ਪੱਕਾ ਤੌਰ ਕਹੀ ਹੈ, ਜਿਹੜੇ ਇਰੀਟੈਂਟਸ ਨੇ ਤੁਹਾਨੂੰ ਮੈਂ ਸਾਫ਼ ਦੱਸ ਦਿੱਤਾ, ਪੁਲਿਸ ਵਿੱਚ ਇਰੀਟੈਂਟਸ, ਇਹਦੇ ਵਿੱਚ CMO ਵਿੱਚ ਜਿਹੜੇ ਇਰੀਟੈਂਟਸ ਨੇ, ਜਿਹੜੀ ਐਡਵੋਕੇਟ ਜਨਰਲ ਦੀ ਵਰਕਿੰਗ 'ਚ ਇਰੀਟੈਂਟਸ ਨੇ, ਜਿਹੜੀਆਂ ਅਸੀਂ ਕੀਤੇ ਵਾਅਦੇ ਅਜੇ ਤੱਕ ਨਹੀਂ ਨਿਭਾ ਪਾਏ ਉਹ ਇਰੀਟੈਂਟਸ ਨੇ, ਜਿਹੜੇ ਅਸੀਂ ਆਪਣੇ ਵਰਕਰਸ ਨੂੰ ਅਤੇ ਸਾਥੀਆਂ ਨੂੰ ਇੱਜ਼ਤ ਮਾਨ ਸਨਮਾਨ ਨਹੀਂ ਪਹੁੰਚ ਪਾਇਆ ਉਹ ਇਰੀਟੈਂਟਸ ਨੇ। ਅੱਜ ਵੀ ਮੈਂ ਅਪੀਲ ਤੁਹਾਡੇ TV ਚੈਨਲਸ ਦੇ ਜ਼ਰੀਏ ਕਰਾਂਗਾ ਕੈਪਟਨ ਸਾਹਿਬ ਨੂੰ, ਜਿੰਨੇ IAS ਰਿਟਾਇਰਡ ਲਾਏ ਨੇ, ਕਿਰਪਾ ਕਰੋ ਜੇ ਇਮੀਡੀਏਟਲੀ ਤੁਸੀਂ ਉਹਨਾਂ ਨੂੰ ਲਾ ਕੇ ਅਤੇ ਕਾਂਗਰਸ ਦੇ ਵਰਕਰ ਸਾਥੀ ਬਣਾਓ ਤਾਂ ਇੱਕ ਖੁਸ਼ੀ ਦੀ ਲਹਿਰ ਵੱਖਰਾ ਜਾਏਗੀ। ਫੈਸਲਾ ਅਗਲੀ ਇਲੈਕਸ਼ਨ ਦਾ ਤਾਂ ਪੰਜਾਬ ਦੇ ਲੋਕਾਂ ਨੇ ਕਰਨਾ। ਘੱਟਤੇ ਘੱਟ ਜੇ ਤੁਸੀਂ ਫੁੱਟ ਸੋਲਜਰ ਵੇਖੋ, ਲੜਾਈ ਹੋਣੀ ਫੁੱਟ ਸੋਲਜਰ ਨਾਲ, ਲੜਾਈ ਜਰਨੈਲਾਂ ਦੇ ਸਿਰ 'ਤੇ ਨਹੀਂ ਹੋਣੀ। ਜਿਹੜਾ ਤੁਹਾਡੇ ਬੂਥਾਂ 'ਤੇ ਬੈਠਾ ਅਤੇ ਬੂਥਾਂ ਤੱਕ ਵੋਟਰ ਲੈ ਕੇ ਆਉਂਦਾ, ਉਹਨੂੰ ਜਿਸ ਤਰ੍ਹਾਂ ਲਾਲੀ ਮਜੀਠੀਆ ਬਣਾਇਆ, ਸਾਰਿਆਂ ਨੇ ਕਟਿੰਗ ਅਕਰੋਸ ਸਾਰੇ ਸੈਕਸ਼ਨਸ ਜਾਂ ਫੈਕਸ਼ਨਸ ਜਿਹੜੇ ਪਾਰਟੀ ਦੇ ਆ, ਸਾਰਿਆਂ ਨੇ ਵੈਲਕਮ। ਅਸੀਂ ਇਹ ਚਾਹੁੰਦੇ ਹਾਂ ਜਿੰਨੇ ਰਿਟਾਇਰਡ ਬਿਊਰੋਕਰੈਟ ਨੇ 25, 34, 36 ਸਾਲ ਇਹਨਾਂ ਬੜੀਆਂ ਮੌਜਾਂ ਮਾਰ ਲਈ, ਇਹ ਕਿਸੇ ਦੇ ਨਹੀਂ, ਇਹ ਨਾ ਤੁਹਾਡੇ ਨੇ ਨਾ ਇਹਦੇ ਨੇ, ਇਹ ਤਾਂ ਉਹਦੇ ਨੇ ਜਿਹਦੀ ਸਰਕਾਰ ਹੈ। ਕਿਰਪਾ ਕਰਕੇ ਇਹਨਾਂ ਨੇ ਬੜਾ ਮਾਣ ਮਾਨਿਆ, ਇਹਨਾਂ ਨੂੰ ਬਾਹਰ ਕਰੋ। ਜਿਹੜੇ ਜਿਹਨਾਂ ਲੋਕਾਂ ਨੇ ਇੱਜ਼ਤ ਮਾਨ ਸਨਮਾਨ ਅਤੇ ਤੁਹਾਨੂੰ ਚੀਫ ਮਿਨਿਸਟਰ ਦੀ ਪੋਜੀਸ਼ਨ ਤੱਕ ਪਹੁੰਚਾਇਆ, ਉਹਨਾਂ ਨੂੰ ਦਿਓ। ਮੈਂ ਅੱਜ ਵੀ ਇਹ ਗੱਲ ਕਹਾਂਗਾ ਮੇਰੀ, ਸੋ ਜਿੰਨਾ ਚਿਰ ਇਹ ਇਰੀਟੈਂਟਸ ਰਹਿਣਗੇ ਉਹਨਾਂ ਚਿਰ ਅਸੀਂ ਆਪਣੀ ਗਵਰਨਮੈਂਟ ਨੂੰ ਸ਼ੀਸ਼ਾ ਵਿਖਾਉਂਦੇ ਰਹਾਂਗੇ। ਪ੍ਰਤਾਪ ਸਿੰਘ ਬਾਜਵਾ ਕਿਸੇ ਇਸ ਗੱਲ 'ਤੇ ਕੰਪਰੋਮਾਈਜ਼ ਨਹੀਂ, ਮੈਂ ਤੁਹਾਨੂੰ ਦੱਸ ਦਿੱਤਾ ਮੈਂ ਕਿਸੇ ਪੋਜੀਸ਼ਨ ਦਾ ਗਾਹ ਕੀ ਹੈ ਨਹੀਂ, ਉੱਤੇ ਵੀ ਕਹਿ ਦਿੱਤਾ, ਤੁਹਾਡੇ ਸਾਹਮਣੇ ਵੀ ਕਹਿ ਦਿੱਤਾ, ਇਹ ਵੀ ਗੱਲ ਕਹਿ ਦਿੱਤੀ। ਬਾਕੀ ਜਿੱਥੋਂ ਮਿਲ ਮਿਲਾਉਣ ਦੀ ਗੱਲ, ਕੋਈ ਵੀ ਮੇਰੇ ਘਰ ਆਉਣਾ ਚਾਹੇ, ਸਰ ਨਵਜੋਤ ਸਿੰਘ ਸਿੱਧੂ ਆਉਣਾ ਚਾਹੀਦਾ, ਹੀ ਇਜ਼ ਮੋਸਟ ਵੈਲਕਮ, ਹੀ ਇਜ਼ ਅ ਯੰਗ ਬ੍ਰਦਰ ਟੂ ਮੀ। ਸਰ ਪ੍ਰਗਟ ਸਿੰਘ ਆਉਣ, ਸਾਰੇ ਮੇਰੇ ਵੀਰ ਭਰਾ ਆਉਂਦੇ ਨੇ ਕੈਪਟਨ ਸਾਹਿਬ, ਜਿੱਦਣ ਵੇਖੋ ਜਿੱਦਣ ਆਉਣਗੇ ਮੈਂ ਤੁਹਾਨੂੰ ਇਤਲਾਹ ਦੇਵਾਂਗਾ ਅਤੇ ਦੱਸਾਂਗਾ ਕਿ ਆਏ ਨੇ, ਆਓ ਬੈਠੋ ਸਾਰੇ, ਉਹ ਫੋਟੋਆਂ ਖਿੱਚੀਆਂ ਜਾਣਗੀਆਂ। ਆਹਦੇ ਐਵੇਂ ਥੋੜ੍ਹੀਆਂ ਜਿਹੜੀਆਂ ਪਲਾਂਟਡ ਨੇ ਆ ਖਪੀਆਂ ਸੀ ਜੀ, ਇਹ ਤਾਂ ਕੋਈ ਫਾਇਦਾ ਕੋਈ ਨਹੀਂ ਹੈ। ਹਾਂ ਜਿੱਦਣ ਕਿਤੇ ਆਉਣਗੇ ਇਤਲਾਹ ਆਏਗੀ, ਮੈਂ ਤੁਹਾਨੂੰ ਪਹਿਲੇ ਦੱਸ ਕੇ ਰੱਖਾਂਗਾ, ਆਓ ਮੇਰੇ ਵੀਰੋ, ਨਿਹਰਾ ਡਿਨਰ ਉਹਨਾਂ ਨੂੰ ਨਹੀਂ ਖਵਾਵਾਂਗੇ, ਤੁਹਾਨੂੰ ਵੀ ਨਾਲ। ਮੇਰੇ ਦਿਲ ਦੀ ਇੱਛਾ ਇਹੀ ਹੈ ਕਿ ਵੇਖੋ, ਮੇਰੇ ਦਿਲ ਦੀ ਇੱਛਾ ਇਹ ਹੈ ਕਿ ਕਾਂਗਰਸ ਫਿਰ ਜਿੱਤ ਕੇ ਆਉਣੀ ਚਾਹੀਦੀ ਹੈ। ਜਿਹੜੇ ਕੀਤੇ ਹੋਏ ਲੋਕਾਂ ਨੇ ਵਾਅਦੇ ਉਹ ਨਿਭਾਉਣੇ ਪੈਣਗੇ। ਆਪਣੇ ਕਾਡਰ ਨੂੰ ਇੱਜ਼ਤ ਦੇਣਾ, ਮਾਨ ਦੇਣਾ ਇਹ ਬਹੁਤ ਜ਼ਰੂਰੀ। ਵੇਖੋ ਲਾਲੀ ਮਜੀਠੀਆ ਜੀ ਦੀ ਜਿਹੜੀ ਇਹਨਾਂ ਨੂੰ ਪੋਜੀਸ਼ਨਿੰਗ ਆ, 4.5 ਸਾਲ ਬਾਅਦ ਦਿੱਤੀ ਗਈ, ਲੇਟ ਆਈ ਬਟ ਦਰੁਸਤ ਆਈ। ਲਾਲੀ ਮਜੀਠੀਆ ਇੱਕ ਸਿੰਬਲ ਸੀ ਆਫ ਅ ਫਾਈਟ ਅਗੇਂਸਟ ਅਕਾਲੀ ਦਲਸ ਓਪਰੇਸ਼ਨ ਆਫ 10 ਈਅਰਸ। ਜੇ ਅਸੀਂ ਅੱਜ ਉਹਨੂੰ 4.5 ਸਾਲ ਬਾਅਦ ਦਿੱਤਾ, ਆਉਣਾ ਪਹਿਲੇ ਚਾਹੀਦਾ ਸੀ, ਪਰ ਲੇਟ ਆਇਆ। ਮੈਂ ਸਮਝਣਾ ਇਸ ਟਾਈਮ ਕਾਂਗਰਸ ਦੇ, ਕਾਂਗਰਸ ਦਫ਼ਤਰ ਦੇ ਅਤੇ CM ਸਾਹਿਬ ਦੇ ਘਰ ਦੇ ਦਰਵਾਜ਼ੇ ਕਾਂਗਰਸ ਦੇ ਕਾਡਰਸ ਦੇ ਲੋਕਾਂ ਵਾਸਤੇ ਬਿਲਕੁਲ ਖੁੱਲ੍ਹੇ ਹੋਣੇ ਚਾਹੀਦੇ। ਐਨੀਬਡੀ ਕੈਨ ਵਾਕ ਇਨ, ਕੋਈ ਸਪੈਸ਼ਲ ਆਦਮੀ ਨਹੀਂ, ਇਕੱਲਾ MLA ਮਿਨਿਸਟਰ ਹੀ ਨਹੀਂ, ਸਾਰਾ ਕਾਡਰ ਕਿਸੇ ਟਾਈਮ ਮਿਲਣਾ ਚਾਹੀਦਾ। ਸਿਸਟਮ ਇਹੋ ਜਿਹਾ ਔਰਗਨਾਈਜ਼ ਕਰ ਦਿਉ ਜੇ CM ਸਾਹਿਬ ਉੱਥੇ ਅਵੇਲੇਬਲ ਨਹੀਂ, ਦੂਜੇ ਲੋਕ ਅਵੇਲੇਬਲ ਹੋਣ। ਇਹ ਲੋਕਾਂ ਦੇ ਦਿੱਤੇ ਹੋਏ ਘਰ ਨੇ, ਇਹ ਸਾਡੇ ਪੰਜਾਬ ਦੇ ਲੋਕਾਂ ਦੇ ਵੋਟਰਸ ਦੇ ਦਿੱਤੇ ਹੋਈਆਂ ਇਹ ਸਾਰੀਆਂ ਰਿਸਪੋਂਸਿਬਿਲਿਟੀਜ਼ ਨੇ, ਇਹ ਕਿਸੇ ਦਾ ਪ੍ਰਾਈਵੇਟ ਘਰ ਹੈ। ਤੂੰ ਇਸ ਗੱਲ ਕਰ, ਮੇਰੇ ਮਨ ਦੀ ਇੱਛਾ ਤਾਂ ਇਹ, ਅਤੇ ਉਹ ਇਸ ਤੋਂ ਬਾਅਦ ਜੋ ਤੁਹਾਨੂੰ ਮੈਂ ਦੱਸਿਆ, ਜੋ ਪਾਰਟੀ ਡਿਸਾਈਡ ਕਰੇਗੀ ਵੀ ਆ ਵਿਦ ਦੈਟ, ਉਹ 5-4 ਦਿਨਾਂ 'ਚ ਫੈਸਲੇ ਆ ਹੀ ਜਾਣ। ਪੰਜਾਬ ਦੇ ਵਿੱਚ ਵੀ ਪੋਸਟਰ ਲੱਗੇ ਹੈਗੇ ਨੇ, ਪੋਸਟਰ ਬਹੁਤ ਵੀ ਪੰਜਾਬ ਦੇ ਵਿੱਚ ਅਸੀਂ ਵੇਖੀ ਹੈ, ਤੁਹਾਡੇ ਪੋਸਟਰ ਲੱਗਣੇ ਸ਼ੁਰੂ ਹੋ ਗਏ, ਕੈਪਟਨ ਦੀ ਕੁੰਡਾ ਦਾ ਪੋਸਟਰ ਲੱਗੇ, ਨਵਜੋਤ ਸਿੰਘ ਸਿੱਧੂ ਦੇ ਲੱਗੇ, ਔਰ ਲੰਬੀ ਦੇ ਵਿੱਚ ਹੁਣ ਇਹ ਮੰਗ ਆ ਰਹੀ ਕਿ ਪ੍ਰਤਾਪ ਬਾਜਵਾ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਜਾਣੀ ਚਾਹੀਦੀ। ਇਹ ਜੇ ਕੋਈ ਵਰਕਰ ਆਪਣੇ ਆਪ ਕੋਈ ਮਨੋ ਚਾਹੁੰਦੇ ਹੋਣ, ਤਾਂ ਉਹਦੇ 'ਚ ਗਲਤ ਕੀ ਹੈ ਜੀ? ਕੈਪਟਨ ਤਾਂ ਇੱਕ ਹੀ ਹੁੰਦਾ, ਬਟ ਟੀਮ ਦੇ ਵਿੱਚ 10 ਪਲੇਅਰ ਹੋਰ ਵੀ ਹੁੰਦੇ ਨੇ, ਇਹ ਤਾਂ ਕੋਈ ਦੋ ਰਾਏ ਨਹੀਂ ਹੈ। ਜੇ ਕਿਸੇ ਨੇ ਕੋਈ ਖੁਸ਼ੀ ਨਾਲ ਆਪਣੇ, ਉਹ ਇੱਕ ਵਰਕਰਸ ਦੇ ਸੈਂਟੀਮੈਂਟਸ ਨੇ, ਜੇ ਕੋਈ ਲੰਬੀ 'ਚ ਲੱਗ ਗਏ, ਮਲੋੜ 'ਚ ਲੱਗ ਗਏ, ਜਾਂ ਕੋਟਕਪੂਰੇ ਲੱਗ ਗਏ, ਜਾਂ ਜੈਤੋ 'ਚ ਲੱਗ ਗਏ, ਜਾਂ ਫਰੀਦਕੋਟ 'ਚ ਲੱਗ ਰਹੇ ਨੇ, ਜਾਂ ਕਿਤੇ ਅੰਮ੍ਰਿਤਸਰ 'ਚ, ਵਾਟ ਇਜ਼ ਰੋਂਗ? ਕਿਸੇ ਨੇ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਉਹਦੇ 'ਚ ਕੀਤਾ, ਇਹ ਤਾਂ ਵਰਕਰਾਂ ਦੀਆਂ ਆਪਣੀਆਂ ਆਪਣੇ ਸੈਂਟੀਮੈਂਟਸ ਨੇ।